हाँ जी दोस्तों, सत श्री अकाल, स्वागत करते हैं तुहाडा राज संधू फार्मिंग दे विच। किसान वीरो, अज जिस घर तो आपां वीडियो बना रहे हैं, पिंड बू पहुँचे हाँ। बू पिंड दोस्तों तहसील जिला श्री तरन तारण साहब का पिंड, हरी के पत्तन के बिल्कुल नाल लगता पिंड बू। ओनर वीर गुरलाल को आए हैं दोस्तों। पहला भी आपां काफ़ी वीडियो इस घरों पाइया ने, पशु तुहानूं दिखाउंदे रहीदा, पशु सेल परचेज का काम करता वीर। सो डेली रूटीन के पशु आते हैं, तो अज इस वीडियो के नाग आप दो दिखाने हैं। एक तुसी सामने झोटी देख रहे जी, ठीक है जी, गब्बन तैयारी के झोटी नीली बिल्कुल जोड़ी ब्रीड का पख इस झोटी के। एक सैकंड नंबर से तुम वैट दिखा देंगे, ठीक है जी। एक थानू तेल आ मगरले थानू, ठीक है जी। अज तरीक तुम नोट कर दो, अज 10 अक्तूबर, तो समा दोस्तों मॉर्निंग के कोई 8 बजे का। आओ करते हैं गलबात, लें डिटेल। सब तो पहला गुरलाल भाई, सत श्री अकाल जी, ठीक ठाक वीरे? हाँ जी वधिया, तुसीं सुणाओ? बहुत वधिया गुरलाल। अच्छा गुरलाल, एनीमल अज अपने को दो ही पकाऊ, एक तो झोटी है, हाँ जी जी, एक तिलड़ा दे विच, एक तिलड़ वैड अपने को, हाँ जी हाँ जी, ठीक है। तो एक गुरलाल झोटी सूआ किन्ना सुंदी फिर? एक जी पहला सूआ सुनो, पहला ही सूआ, हाँ जी। तो समा किन्ना क लै जू अजे? दिन वीर जी 10-12 इत्थे कोई खड़ूगी, 10-12, हाँ जी, ठीक है जी। चंगी है झोटी है ना, मार्किंग मुर्किंग जायज है पूरी। तो एक बार पूरा तुसी बाडी स्ट्रक्चर देख लो, 10 तो 12 के दिन आइडिया, 10 तो 12 के दिन, ठीक है जी। लाए बनाए पई है, सो बाकी हाइट कद की भी सोहनी है, ठीक है जी। मीडियम हाइट मन के कोई भरा तुसी सौदा कर लियो, पतले पिंड दे विच आ। सो फेस क्वालिटी चंगी है, गुलाई दे विच सिंग अखां पिलियां, ठीक है। तो बग्गी मोशन आस बग्गी है, ठीक है जी, मत्थे बल। सो चारे पैर मार्किंग दे विच आ, अगले पैर भी धुप्पे आ, मगरले पैर भी बिल्कुल तुहानूं नज़र आवणगे, ठीक है। सो हवाने चटे की साफ सुथरी है, 4 थान ते पहलन झोटी ने सोना, ठीक है, चंगी है। सो 10 तो 12 दिन नॉर्मली कोई भी आइडिया मान के तुसी सौदा कर लियो, ठीक है। बाकी वीर जी ठंडी ठंडी फड़ी गरमाने पा, इदां ही ना थले इदां सील साउपना बहुत ज्यादा करो चेक, ठीक है। सो बाकी थण देवा भी चंगा, बैक साइड तो तुहानू अगों पिछे सारे आ करो तो सारे, ठीक है जी। मुट्ठी मुट्ठी थण आ, ठीक है। जाओ वीर गुरलाल खोल के तोड़ के, ठीक है। सो नीली ब्रीड के आ जाती है, थोड़ा गुरलाल लंबा तोड़ते जी। सो नीली ब्रीड के आ जाती है, ठीक है जी। सो हवाने लेवे की पूरी साफ सुथरी है, दिन तुहानू दोस्तों रिपीट फिर कर देने भी 10 तो 12 के दिन आइडिया कोई भी भरा मन के तुसी सौदा कर लियो, ठीक है। मार्किंग बहुत वधिया है, बाकी आने वाले समय के दोस्तों जेकर नीली का भी तो बिल्कुल सहन तो गबन हुई हुई, ठीक है जी। सो बच्चा भी चंगा पा दूगी, ठीक है। तो सोहनी है झोटी, जिनी है सोहनी है, तो की हाँ बाकी 10 दिन हजे पाए, 10 ही देता जी, 10 दिनों के चंगा बनूगी। सो बाकी सीलियां जोड़िया शरीफिया तुम करो चेक, ठीक है जी। सील बहुत आ, सो जिदा कि पहलन झोटी आ, तो किसी रकम की कोई औल चौल नहीं गई, या बिल्कुल हवाने चले गए, कई होंगे झोटियों में दोस्तों हाथ नहीं लाने देंदिया है, पर है ठंडी धीरी है। सो चंकी उम्मीद कर सकते हैं आने वाले समय के, एक बहनी वाली उल्ट बहनी वाली साइड तो भी तुम आप दिखा दें, करो चेक थान दे। ठीक है, ये की डिमांड की है वीर गुरलाल जी? डिमांड आप बिल्कुल जायज ही है, रेट अगे आपको पता पाई पाई दी है, हाँ जी हाँ जी। मुल भावे झोटी का 70-75 जिन्ना मर्जी करी जाइए, हाँ जी हाँ जी। तो आप दे दी है 67,000 की, दे दी 67,000 ਦੀ, ਹਾਂਜੀ ਦੇ ਦਿਓ 67,000 ਦੇ ਦਿਓ, ਹੋਰ ਹੁੰਦੀ ਲੈਸ ਹੋਰ ਕਰ ਦਿਓ ਜੀ, ਹੋਰ ਕੋਈ 2000 ਕਰ ਦਿੰਦੇ, ਪੂਰੇ 65 ਦੀ ਦੇ ਦਾਂਗੇ, ਬਾਕੀ ਆਉਣੀ ਨਹੀਂ ਜੇ ਝੋਟੀ ਇਦਾਂ ਦੀ ਉਹਨੇ ਇਹ ਆਪਣੇ ਕੋਲੇ ਮਿਲੂਗੀ। ਅੱਛਾ ਜੀ, ਠੀਕ ਹੈ ਜੀ, ਹਾਂਜੀ। ਤਾਂ ਦੋਸਤੋ ਵੀਰ ਗੁਰਲਾਲਾ ਦਾ ਵੀ ਇਹੋ ਜਿਹੀ ਝੋਟੀ ਇਹਨੇ ਰੇਟ ਤੇ ਦਿੰਦਾ ਨਹੀਂ ਕੋਈ, ਤੇ ਫਿਲਹਾਲ ਚਲੋ ਵਪਾਰ ਦਾ ਕੰਮ ਆ, ਠੀਕ ਹੈ ਜੀ। ਅੱਗੋਂ ਥੋੜਾ ਜਿਹਾ ਨਰਮ ਪਸ਼ੂ ਲਿਆ ਤੇ ਬਿਲਕੁਲ ਅੱਗੇ ਵੀ ਸੱਜਣਾ ਨੂੰ ਭੈਣ ਭਰਾਵਾਂ ਵੀਰਾਂ ਨੂੰ ਜਿਹੜਾ ਬਿਲਕੁਲ ਤੈਨੂੰ ਭਾਈ ਥੋੜੀ ਬਾਦੀ ਕਮਾਈ ਕਰਕੇ ਤੁਹਾਨੂੰ ਦਿੱਤਾ ਜਾਵੇ ਤੇ ਚੰਗੀ ਲੱਗਦੀ ਆ, ਬਾਕੀ ਚਲੋ ਆਪਾਂ ਨੂੰ ਜਾਇਜ਼ ਬਣੀ ਜਾਇਜ਼ ਹੀ ਆਪਾਂ ਦੇ ਦੇਣੀ ਵੀਰਾਂ ਨੂੰ, ਬਿਲਕੁਲ ਜੀ ਬਿਲਕੁਲ। ਲਓ ਵੀ ਭਰਾਵਾ ਪੂਰੀ ਤਿਆਰੀ ਵਾਲੀ ਝੋਟੀ ਆ, ਠੀਕ ਆ। ਸੋ ਚਾਹਵਾਨ ਵੀਰ ਤੁਸੀਂ ਸੰਪਰਕ ਕਰ ਲਿਓ, ਹਾਂ ਜਾਂ ਨਾ ਜਿਹੜੀ ਉਹ ਤੁਹਾਨੂੰ ਮਿਲ ਜੂਗੀ, ਦੱਸ ਹੀ ਦਿੱਤਾ 65,000 ਦੀ,
मगर बछी आ ਸੁਭਾ ਕਿਨਵਾ ਕੋ ਗਿਆ ਸੋਈ ਸੁਭਾ ਵੀ ਜੀ ਦੂਜਾ ਭਾਵੇਂ ਜਾ ਕੇ ਜਾਂਦੀ ਸਮਝੀ ਹਾਂਜੀ ਠੀਕ ਆ ਜੀ ਹਾਂਜੀ ਬਾਕੀ ਦੀ ਬਦਰੀ ਦੂਜੇ ਤੀਜੇ ਸੂਏ ਤੇ ਤੀਜੇ ਹੋ ਗਈ ਨਾ ਲੋ ਜੀ ਕੋਈ ਭਲਾ ਤੀਜਾ ਮੰਨ ਕੇ ਸੌਦਾ ਕਰ ਲੈ ਠੀਕ ਆ ਤੇ ਹੋਊਗਾ ਕੋਈ 2-2.5 ਮਹੀਨੇ ਕਿਤਾ ਸ਼ਾਇਦ ਵੀ ਜੀ ਇੱਥੇ ਕਿਹੜਾ ਹੋਵੇ ਬੱਚਾ ਮਗਰ ਬੱਚੀ ਸਿੰਘ ਸੁੰਗਤ ਨਹੀਂ ਜੇ ਨਾਮ ਹਾਂਜੀ ਹਾਂਜੀ ਲੋ ਜੀ ਨਾ ਮਗਰ ਬੱਚੀ ਠੀਕ ਆ ਜੀ ਇੱਕ ਅੰਦਾਜ਼ਾ ਹੈ ਕਿ ਆਈਡੀਆ ਤੁਸੀਂ ਲਾ ਲਿਓ ਅਜੇ ਸਿੰਘ ਸੁੰਗ ਜਿਹੜੇ ਬਿਲਕੁਲ ਨਿਕਲਦਾ ਕੋਈ ਨਾਮ ਨਿਸ਼ਾਨ ਨਹੀਂ ਹੈਗਾ ਆਹ ਮਗਰ ਬੱਚੀ ਆ ਬੱਚੀ ਤੁਹਾਨੂੰ ਆਪਾਂ ਤਸੱਲੀ ਦੇ ਨਾਲ ਦਿਖਾਤੀ ਹੈ ਠੀਕ ਆ ਤੇ ਗਰਲਾਲ ਇਹਦਾ ਦੂਜਾ ਥੱਲੇ ਦੁੱਧ ਹੋਣਾ ਇਸ ਵਕਤ ਕਿੰਨਾ ਇਹ ਥੱਲੇ ਵੀਰ ਜੀ 6 ਕਿਲੋ ਪੱਕਾ ਦੁੱਧ ਜਿਹੜਾ ਹੁੰਦਾ 6 ਕਿਲੋ ਠੀਕ ਆ ਜੀ ਤੇ ਬਾਕੀ ਆਈ ਮਾਤੜ ਕਰੋ ਸੇਵਾ ਸੁਭਾ ਨਹੀਂ ਕੋਈ ਵੰਡ ਵੁੰਡ ਵਾਲੇ ਪੱਠੇ ਪੁੱਠਿਆਂ ਦੇ ਇੰਨਾ ਚਾਹੁੰਦੇ ਸੀ ਠੀਕ ਹੈ ਜੇ ਵੰਡ ਵੁੰਡੇ ਮੈਨੂੰ ਪਊਗਾ ਕੱਲ ਹੀ ਆਪਾਂ ਲਿਆਂਦੀ ਦੁੱਧ ਕਰ ਦੂਗੇ 8 ਕਿਲੋ ਕਰ ਦੂ ਸ਼ਾਮ ਠੀਕ ਹੈ ਠੀਕ ਹੈ ਤਾਂ ਦੋਸਤੋ ਵਪਾਰ ਲਾਈਨ ਆ ਕਈ ਦਿਨਾਂ ਪਸੂ ਅੱਜ ਭਲਕੀ ਆਇਆ ਹੁੰਦਾ ਠੀਕ ਆ ਜੀ ਤੇ ਅਗਲੇ ਦਿਨ ਹੀ ਵਪਾਰੀ ਵੀਰ ਸੇਲ ਕਰ ਦਿੰਦੇ ਆ ਤੇ ਅੱਗੋਂ ਮੇਰਾ ਵੀਰ ਕੋਈ ਵੀ ਲੈ ਕੇ ਜਾਂਦਾ ਕੋਈ 2-4-5 ਦਿਨ ਕੋਈ ਹਫ਼ਤਾ ਸਾਂਭੋਗੇ ਤਸੱਲੀ ਦੇ ਨਾਲ ਅਸਲ ਦੇ ਵਿੱਚ ਫਿਰ ਪਤਾ ਲੱਗ ਜਾਊਗਾ ਵੀ ਦੁੱਧ ਕਿੰਨਾ ਕੁ ਕਰ ਸਕਦੀ ਹੈ ਉਲਟ ਬਹਿਣੀ ਵਾਲਾ ਉਲਟ ਬਹਿਣੀ ਦਾ ਜਿਹੜਾ ਮਸਲਾ ਥਾਂ ਠੀਕ ਆ ਜੀ ਲਓ ਜੀ ਬਾਕੀ ਉਲਟ ਬਹਿਣੀ ਵਾਲਾ ਮਸਲਾ ਥਾਂ ਜਿਹੜਾ ਦੋਸਤੋ ਬਾਕੀ ਠੰਡੀ ਸੀਲ ਬੜੀ ਗਰਮ ਵਾਲੀ ਆ ਕਰੋ ਜੀ ਆ ਦੇਖੋ ਠੀਕ ਆ ਵੈਸੇ ਤਾਂ ਦੀ ਕੁਛ ਨਹੀਂ ਕਿ ਜਿੱਦਾਂ ਮਰਜ਼ੀ ਕੋਈ ਬਿਨਾ ਵੰਗੇ ਤੋਂ ਚੁਵਾਈ ਕਰੀ ਚੱਲੇ ਬਾਕੀ 6 ਕਿਲੋ ਦੁੱਧ ਦੇ ਦਿੱਤੇ ਆ ਹਾਂਜੀ ਬੱਚੀ ਅੱਗੇ ਬੰਨ ਕੇ ਜਿੱਦਾਂ ਮਰਜ਼ੀ ਭਾਉ ਠੀਕ ਆ ਲੈ ਵੀਰ ਕਰਦਾ ਥੋੜਾ ਜਿਹਾ ਘਮਾ ਦੇ ਉਹਨੂੰ ਨੇੜੇ ਤੋੜ ਦੇ ਸੋ ਕਿਤੇ ਨਾ ਕਿਤੇ ਦੱਸੋ ਬਹੁਤੇ ਵੀਰ ਝਾਕ ਕਰਦੇ ਆ ਡਿਮਾਂਡ ਕਰਦੇ ਰਹਿੰਦੇ ਆ ਵੀ ਚਲੋ 5-6 ਕਿਲੋ ਦੁੱਧ ਹੋਵੇ ਠੀਕ ਆ ਜੀ ਬਾਕੀ ਉਹੋ ਜਿਹਾ ਪਸ਼ੂ ਤੁਹਾਨੂੰ ਮਿਲ ਜੂਗਾ ਤੇ 6 ਕਿਲੋ ਦੁੱਧ ਆ ਅੱਗੇ ਦੁੱਧ ਕੋਈ ਚੰਗੀ ਸੇਵਾ ਵੀਰ ਕਰ ਲੂਗਾ ਠੀਕ ਆ ਜੀ ਅੱਗੋਂ ਤੁਹਾਨੂੰ ਦੱਸ ਹੀ ਦਿੱਤਾ ਵੀ ਨਾਰਮਲ ਸੇਵਾ ਵਾਲੇ ਘਰੋਂ ਆਈ ਹੈ ਠੀਕ ਆ ਤੇ ਫਿਲਹਾਲ ਵੈਸੇ ਵਜਨ ਵੱਟਾ ਪੂਰਾ ਤੇ ਕੱਦ ਵੀ ਵੱਡਾ ਠੀਕ ਹੈ ਤੇ ਤਿੰਨੇ ਥਣ ਵਰਤੇ ਆ ਬਾਕੀ ਤੁਹਾਨੂੰ ਆਪਾਂ ਜਿਹੜੇ ਤਿੰਨੇ ਥਣ ਭਰਾ ਕੇ ਦਿਖਾਈ ਦਿੱਤੇ ਆ ਵੀਡੀਓ ਦੇ ਵਿੱਚ ਅੱਛਾ ਗਰਲਾਲੇ ਦੇਵਾਂਗੇ ਕਿੰਨੇ ਦੀ ਵੀਰ ਆਪਾਂ ਇਹਦਾ ਵੀ ਜੀ ਜੈ ਜੀ ਆਪਾਂ ਰੇਟ ਚਲੋ ਆਪਾਂ ਨੂੰ ਜੈ ਜੀ ਬਣੀ ਹੈ ਜੀ ਅੱਛਾ ਜੀ ਤੇ ਜੀ 15 ਕ ਦੀ 15 ਕ ਦੀ ਹੁੰਦੀ ਤੇ ਹੋਰ ਕਰ ਦਈਏ ਜੈਜ ਚਲੋ ਕੋਈ ਥੋੜੇ ਪੈਸੇ ਖਰਚ ਕਰ ਲਏ ਕੋਈ ਵੀਰ ਉਹਨੀ ਜੈਜ ਨਾ ਦੇਣੇ 14 ਦੀ ਦੇ ਦਈਏ 1000 ਛੱਡ ਦਈਏ 13 ਦੀ ਦੇ ਦਾਂਗੇ ਜੀ ਜੈਸ ਹੋ ਜਾਂਦੀ ਚਲੋ ਕੋਈ ਵੀਰ ਭਰਾ ਲੈ ਜਾਊਗਾ ਬਾਕੀ ਇਹਨੂੰ ਵੀ ਜੀ ਵੰਡ ਵੁੰਡ ਨਹੀਂ ਇਹਨੂੰ ਵੰਡਦਾ ਪਤਾ ਹੀ ਨਹੀਂਗਾ ਪੱਠਿਆਂ ਤੇ ਜੋ ਜਿੱਦਾਂ ਇੰਨਾ ਕੁ ਚੋਰੇ ਦੁੱਧ ਮਾਤਰ ਘਰੋਂ ਹੀ ਲਈ ਆਪਾਂ ਠੀਕ ਹੈ ਜੇ ਵੰਡ ਬੜੇ ਮੈਂ ਪੈ ਲੱਗਾ ਫਿਰ ਦੁੱਧ ਕਰ ਜੂਗੀ 8 ਕਿਲੋ ਕਰ ਜੂਗੀ ਦੁੱਧ ਹਾਂਜੀ ਤਾਂ ਦੱਸੋ ਹੁਣ ਫਿਲਹਾਲ 6 ਕਿਲੋ ਦੁੱਧ ਆ ਅੱਗੇ ਜਿੱਦਾਂ ਪਹਿਲਾਂ ਗੱਲ ਕੀਤੀ ਆ ਵੀ ਖਰਾ ਹੋ ਰਾ ਜਾਂ ਕੋਈ ਵੰਡ ਵੁੰਡਾ ਪੈਣ ਲੱਗ ਪਿਆ ਤਾਂ ਦੁੱਧੋਂ ਹੋ ਸਕਦਾ ਵੀ ਕਿਲੋ ਪਸੂ 2 ਕਿਲੋ ਕਿਲੋ ਖੰਡ ਵੱਧ ਹੀ ਜਾਵੇ ਤੇ ਫਿਲਹਾਲ ਜਿਹੜੀ ਤੁਸੀਂ ਇੱਥੇ ਚੋਗੇ ਤਸੱਲੀ ਕਰਕੇ ਲੈ ਜਾਓਗੇ 6 ਕਿਲੋ ਦੁੱਧ ਆ ਮਗਰ ਬੱਚੀ ਆ ਠੀਕ ਆ ਜੀ ਸੋ 13,000 ਦੀ ਤੁਹਾਨੂੰ ਮਿਲ ਜੂਗੀ ਹਾਂ ਜਾਂ ਨਾ ਠੀਕ ਆ ਤੇ ਇਹ ਦੋ ਐਨੀਮਲ ਨੇ ਅੱਜ ਵੀਰ ਗਰਲਾਲ ਹੋਣ ਦੇ ਇਸ ਕਿਲੇ ਤੇ ਤੇ ਦੋਨੋਂ ਨਗਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਹੈ ਝੋਟੀ ਵੀ ਬਹੁਤ ਖੂਬਸੂਰਤ ਆ ਪੜਤਾ ਪੁੜਤਾ ਬੜਾ ਜਾਇਜ਼ ਵਾਜਬ ਬਿਲਕੁਲ ਰੇਟ ਆ ਠੀਕ ਆ ਸੋ ਇੱਥੇ ਆਣ ਕੇ ਕੋਈ ਵੀਰ ਟਿਪ ਕੇ ਭਰਾ ਕੇ ਆਪਣੀ ਤਸੱਲੀ ਕਰ ਲੇ ਤੇ ਬਾਕੀ ਕਿਸੇ ਰਕਮ ਦੀ ਕੋਈ ਪਿੱਛੇ ਪੁੱਛੇ ਦੀ ਭਾਰ ਦੀ ਕੋਈ ਮੁਸ਼ਕਲ ਨਹੀਂ ਨਹੀਂ ਵੀਰ ਜੀ ਕੋਈ ਭਾਰ ਪਿੱਛੇ ਦੀ ਨਹੀਂ ਸੰਧੂ ਸਾਹਿਬ ਆਪਾਂ ਅਸਕਰ ਇਹੋ ਜਿਹਾ ਡੰਗਰ ਆਪਾਂ ਮਾੜਾ ਨਹੀਂ ਲੈਂਦੇ ਹੁੰਦੇ ਹਾਂਜੀ ਪਹਿਲਾਂ ਆਪਾਂ ਗਰੰਟੀ ਲਈ ਦੀ ਤੁਹਾਨੂੰ ਅੱਗੇ ਤੁਹਾਨੂੰ ਦੱਸੀਦਾ ਜੇ ਭਾਰ ਪਿੱਛੇ ਦੇ ਕੋਈ ਅੱਗੋਂ ਆਪਾਂ ਨੂੰ ਦਿੰਦਾ ਗਰੰਟੀ ਫਿਰ ਹੀ ਆਪਾਂ ਡੰਗਰ ਲਈਦਾ ਸਹੀ ਹੈ ਹਾਂਜੀ ਬਾਕੀ ਇਹੋ ਜਿਹੇ ਕੋਈ ਵੀਰ ਭਰਾ ਡਰੇ ਨਾ ਇਸ ਗੱਲੋਂ ਕਿਉਂਕਿ ਭਾਰ ਪਿੱਛੇ ਤੋਂ ਕੋਈ ਨਹੀਂ ਬਿਲਕੁਲ ਬਿਲਕੁਲ ਤਾਂ ਦੋਸਤੋ ਆਪਣਾ ਪੁੱਛਣਾ ਫਰਜ਼ ਬਣਦਾ ਓਨਰ ਤੋਂ ਮਾਲਕ ਤੋਂ ਠੀਕ ਹੈ ਜੀ ਸੋ ਪੂਰੀ ਤਸੱਲੀ ਹੈ ਉਹਨਾਂ ਦੀ ਪਹਿਲਾਂ ਵੀ ਵੀਰ ਗਰਲਾਲ ਤੋਂ ਆਪਾਂ ਕਈ ਨਾ ਪੁੱਛਿਆ ਤੇ ਪਹਿਲਾਂ ਵੀਰ ਦੱਸਦਾ ਸੀ ਵੀ ਜੇ ਕਿਤੇ ਕੋਈ ਅਸਾ ਹੋਵੇ ਕੋਈ ਔਰ ਹੋਵੇ ਤੇ ਆਪਾਂ ਛੱਡ ਕੇ ਪਸੂ ਆਉਣਾ ਮਨਜ਼ੂਰ ਆ ਤੇ ਇਹ ਜਿਹੜੇ ਦੋ ਅੱਜ ਨਾਗ ਸੀਗੇ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ ਤੇ ਇੱਕ ਗਰਲਾਲ ਆਪਣੇ ਨੰਬਰ ਬੋਲਦੇ ਵੀਰ ਨੰਬਰ ਵੀ ਜੀ ਹੈਗਾ ਆਪਣਾ 98145 ਤੇ 83021 ਠੀਕ ਆ ਜੀ ਠੀਕ ਆ ਤੇ ਇਸੇ ਤਰ੍ਹਾਂ ਪਸ਼ੂ ਫਿਰ ਲਈ ਆਈਏ ਕੋਈ ਹਾਂਜੀ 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 ਇਦਾਂ ਹੀ ਵੀਰ ਜੀ ਚਲੋ ਆਪਾਂ ਜ਼ਿਆਦਾ ਨਹੀਂ ਆਪਾਂ ਅੱਡਿਆਂ ਤੋਂ ਨਹੀਂ ਸਿੰਧੂ ਸਾਹਿਬ ਜੇ ਘਰੋਂ ਆਪਾਂ ਡੰਗਰ ਬਣੇ ਨਾ ਜਾਇਆ ਚੰਗਾ ਆਪਾਂ ਕਿ ਪਰਦੇ ਚ ਬਣੇਗਾ ਪਰਦੇ ਦਈਏ ਹਾਂਜੀ ਫੇਰ ਹੀ ਫਾਇਦਾ ਜੇ ਹੁਣ ਆਪਾਂ ਹੀ 80-90 ਦੀ ਲਿਆਈਏ ਫਿਰ ਗਾਂ ਕਿੰਨੇ ਦੀ ਦਵਾਂਗੇ ਜ਼ਿਆਦਾ ਨਹੀਂ ਆਪਾਂ ਇੰਨਾ ਕੀ ਕੰਮ ਚੱਲੀ ਜਾਂਦਾ ਵਧੀਆ ਬਹੁਤ ਵਧੀਆ ਬਹੁਤ ਵਧੀਆ ਲੱਭ ਦੱਸੋ ਇਹ ਗੱਲਬਾਤ ਆ ਠੀਕ ਹੈ ਜੀ ਬਾਕੀ ਨਾਗ ਆਪਾਂ ਤੁਹਾਨੂੰ ਦੋ ਦਿਖਾਤੇ ਆ ਸੋ ਬਾਕੀ ਤੁਸੀਂ ਆਪਾਂ ਨਾਲ ਡਿਸਾਈਡ ਕਰ ਸਕਦੇ ਜੇ ਚੰਗੇ ਪਸ਼ੂ ਆ ਸੋ ਪਸੰਦ ਆਏ ਹੋਣਗੇ ਠੀਕ ਆ ਤੇ ਨੰਬਰ ਸਕਰੀਨ ਦੇ ਥੱਲੇ ਚੱਲਦੇ ਆ ਨੰਬਰਾਂ ਤੇ ਤੁਸੀਂ ਕਾਲ ਕਰ ਲਿਓ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ